ਕਰਦੇ ਹਾਂ ਕੌਣ ਡਿੱਗਿਆ ਅਤੇ ਕੌਣ ਮਿਲਿਆ, ਕਿਸੇ ਨੂੰ ਨਹੀਂ ਕਿਸੇ ਦਾ ਖਿਆਲ। ਪ੍ਰੀਤਾਂ ਦੀਆਂ ਸਾਂਝਾਂ ਦੇ ਵਿੱਚ ਕਿੰਨੀਆਂ ਪੈੜਾਂ ਸਿਰਜੀਆਂ ਅਤੇ ਕਿੰਨੇ ਪੈਰ ਡਿੱਗੇ। ਅੱਜ ਕਿਸ ਨੂੰ ਹੈ ਕਿਸ ਨਾਲ ਕਿੰਨਾ ਪਿਆਰ, ਆਓ ਸਭ ਪੁਰਾਣੀਆਂ ਗੱਲਾਂ ਭੁੱਲ ਕੇ ਪ੍ਰੀਤਾਂ ਦੇ ਨਾਲ ਸਿਰਜੀਏ ਅਤੇ ਆਖੀਏ ਜੀ ਆਇਆ ਨਵਾਂ ਸਾਲ। ਸਤਿ ਸ਼੍ਰੀ ਅਕਾਲ, ਮੈਂ ਹਾਂ ਸਤਿੰਦਰ ਸੱਤੀ ਅਤੇ ਇਸ ਵੇਲੇ ਅਸੀਂ ਉਸ ਦਲਹੀਜ਼ 'ਤੇ ਖੜ੍ਹੇ ਹਾਂ ਜਿੱਥੇ ਪੁਰਾਣੇ ਨੂੰ ਕਹਿਣਾ ਅਲਵਿਦਾ ਅਤੇ ਨਵੇਂ ਨੂੰ ਕਹਿਣਾ ਜੀ ਆਇਆ। ਸੋ ਖੁਸ਼ੀਆਂ ਦੀਆਂ ਉਹ ਸਾਂਝਾਂ ਜੋ ਨਵੇਂ ਸਾਲ ਦੇ ਨਾਲ ਪੈਣ ਜਾ ਰਹੀਆਂ ਨੇ, ਕਿਉਂਕਿ ਪੁਰਾਣਾ ਸਾਲ ਬਹੁਤ ਕੁਛ ਦੇ ਕੇ ਗਿਆ ਅਤੇ ਬਹੁਤ ਕੁਛ ਲੈ ਕੇ ਵੀ ਗਿਆ, ਪਰ ਯਾਦਾਂ ਆਪਣੇ ਆਪ ਦੇ ਵਿੱਚ ਹਰ ਸਾਲ ਤੁਹਾਡੇ ਜ਼ਿੰਦਗੀ ਦੇ ਵਿੱਚ ਜੋੜਦਾ ਜਾਂਦਾ ਹੈ। ਸੋ ਅੱਜ ਦੀ ਇਸ ਸ਼ਾਮ ਦੇ ਵਿੱਚ ਸਾਰਿਆਂ ਜਣਿਆਂ ਨੇ ਇਕੱਠੇ ਹੋ ਕੇ ਨੱਚਣਾ, ਗਾਉਣਾ ਅਤੇ ਮਨਾਉਣਾ ਹੈ ਜਸ਼ਨ। ਜਸ਼ਨ ਨਵੇਂ ਸਾਲ ਨੂੰ ਕਹਿਣ ਦੇ ਲਈ ਜੀ ਆਇਆ, ਜਸ਼ਨ 2009। ਤੇਰੀ ਜਿੰਨੀ ਵੀ ਤਾਰੀਫ ਕਰਾਂ ਘੱਟ ਨੀ, ਜਾਨ ਕੱਢੀ ਜਾਂਦੀ ਮੱਥੇ ਉੱਤੇ ਲੱਟ ਨੀ। ਤੇਰੀ ਜਿੰਨੀ ਵੀ ਤਾਰੀਫ ਕਰਾਂ ਘੱਟ ਨੀ, ਜਾਨ ਕੱਢੀ ਜਾਂਦੀ ਮੱਥੇ ਉੱਤੇ ਲੱਟ ਨੀ। ਤੇਰੀਆਂ ਮਸਤੇ ਅਦਾਵਾਂ ਧਰਤੀ ਨੂੰ ਫੁੱਲ ਲੱਗ ਗਏ, ਫੁੱਲ ਲੱਗ ਗਏ ਤੇਰੀ ਵੰਗ ਦਾ ਪਿਆ ਪਰਛਾਵਾਂ। ਧਰਤੀ ਨੂੰ ਫੁੱਲ ਲੱਗ ਗਏ ਤੇਰੀ ਵੰਗ ਦਾ ਪਿਆ ਪਰਛਾਵਾਂ, ਧਰਤੀ ਨੂੰ ਫੁੱਲ ਲੱਗ ਗਏ ਤੇਰੀ ਵੰਗ ਦਾ ਪਿਆ ਪਰਛਾਵਾਂ। ਸੋਹਣਾ ਤੇਰਾ ਮੁੱਖ ਵੇਖ ਚੰਨ ਸ਼ਰਮਾ ਜਾਵੇ, ਫੁੱਲਾਂ ਦਾ ਭੁਲੇਖਾ ਸੱਚੀ ਬੋਹਰਿਆਂ ਨੂੰ ਪਾ ਜਾਵੇ। ਫੁੱਲਾਂ ਦਾ ਭੁਲੇਖਾ ਸੱਚੀ ਮੱਲੀ ਫਿਰਦੇ ਨੇ ਆਸ਼ਕ ਰਾਵਾਂ, ਫਿਰਦੇ ਨੇ ਆਸ਼ਕ ਰਾਵਾਂ, ਧਰਤੀ ਨੂੰ ਫੁੱਲ ਲੱਗ ਗਏ, ਹੋਏ ਧਰਤੀ ਨੂੰ ਫੁੱਲ ਲੱਗ ਗਏ ਤੇਰੀ ਵੰਗ ਦਾ ਪਿਆ ਪਰਛਾਵਾਂ। ਧਰਤੀ ਨੂੰ ਫੁੱਲ ਲੱਗ ਗਏ ਤੇਰੀ ਵੰਗ ਦਾ ਪਿਆ ਪਰਛਾਵਾਂ, ਧਰਤੀ ਨੂੰ ਫੁੱਲ ਲੱਗ ਗਏ ਨੀ ਤੇਰੀ ਵੰਗ ਦਾ ਪਿਆ ਪਰਛਾਵਾਂ। ਲੱਗ ਗਏ
ਬੰਤਾ ਸਿੰਘ ਤੂੰ ਆਪਣੇ ਕੋਲ ਵੱਡਾ ਜੋਤਸ਼ੀ ਸਮਝਦਾ? ਹਾਂ। ਤੂੰ ਮੈਨੂੰ ਕਿਹਾ ਸੀਗਾ ਕਿ ਤੇਰੀ ਆਰਗੀ ਲਾਟਰੀ ਨਿਕਲੇਗੀ 2008 ਦੇ ਵਿੱਚ ਵਿੱਚ, 2008 ਖਤਮ ਹੋਣ ਡਿਆ। ਆਹੋ ਮੈਂ ਕਿਹਾ ਸੀਗਾ 2009 ਦੇ, 2-3 ਘੰਟੇ ਰਹਿ ਗਏ ਸਾਰੇ। ਆਹੋ ਮੈਂ ਕਿਹਾ ਸੀਗਾ। ਹਾਂ ਤੇ ਤੂੰ ਫਿਰ ਨਿਕਲੀ ਕਿਉਂ ਨਹੀਂ? ਆਹੋ ਤੇ ਮੈਂ ਕਿਹਾ ਸੀ ਤੂੰ ਲਾਟਰੀ ਪਾਈ, ਤੇ ਤੂੰ ਇਹ ਕਿਹਾ ਸੀ।
ਹੁਸਨ ਫਰੋਸ਼ ਹਸੀਨ ਅਕਸਰ ਥੋੜ੍ਹੇ ਦਿਨ ਨੇ ਮਨ ਭਰਮਾ ਲੈਂਦੇ, ਜਦੋਂ ਤੱਕ ਗਰਮ ਏ ਹੁਸਨ ਦਾ ਬਾਜ਼ਾਰ ਰਹਿੰਦਾ ਆਪਣੀ ਖੂਬ ਦੁਕਾਨ ਸਜਾ ਲੈਂਦੇ, ਜਦੋਂ ਮੁੱਖ ਤੋਂ ਲਾਲੀਆਂ ਬਦਲ ਜਾਣ ਤਾਂ ਗਰਜ਼ੀ ਚਾਹੁਣ ਵਾਲੇ ਮੁੱਖ ਪਰਤਾ ਲੈਂਦੇ, ਉਹ ਆਸ਼ਕ ਵੱਖਰੀ ਕਿਸਮ ਦੇ ਹੁੰਦੇ ਅਤੇ ਜੋ ਮਜਨੂੰ ਵਾਂਗ ਨੇ ਚੰਮ ਸੁਕਾ ਲੈਂਦੇ। ਸੋ ਜਨਾਬ, ਜਸ਼ਨ 2009 ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇਸ ਤਰ੍ਹਾਂ ਹੋ ਰਹੀਆਂ ਨੇ ਕਿ ਦਿਲ 'ਤੇ ਕੋਈ ਗੱਲ ਨਹੀਂ ਲਾਉਣੀ, ਮਤਲਬ ਦੁਨੀਆ ਜਿਹੜੀ ਉਹ ਜਿਉਣ ਦਾ ਨਾਮ ਹੈ ਔਰ ਜ਼ਿੰਦਗੀ ਜ਼ਿੰਦਾ ਦਿਲੀ ਕਾ ਨਾਮ ਹੈ, ਮੁਰਦਾ ਦਿਲ ਕਿਆ ਖਾਕ ਜੀਆ ਕਰਤੇ ਹੈ। ਸੋ ਬੁਲੰਦ ਆਵਾਜ਼ ਦੇ ਮਾਲਕ ਦੁਰਗਾ ਰੰਗੀਲਾ, ਇਸ਼ਕ ਤੇਰੇ ਨੇ ਮੈਨੂੰ ਪਾਗਲ ਕੀਤਾ, ਜਿੰਦ
ਬੜਾ ਅੱਛਾ ਪ੍ਰੋਗਰਾਮ ਚੱਲ ਰਿਹਾ ਜੀ। ਮੈਨੂੰ ਲੱਗਦਾ ਕਿ ਲੇਡੀਜ਼ ਖਾਣਾ ਬਣਾਉਂਦੇ-ਬਣਾਉਂਦੇ ਇਸ ਪ੍ਰੋਗਰਾਮ ਨੂੰ ਬੜਾ ਇੰਜੋਏ ਕਰ ਰਹੇ ਹੋਣਗੇ। ਹੁੰਦੀ ਹੈ ਕਿਸੇ ਗੱਲ ਦੀ, ਮੈਂ ਤੁਹਾਨੂੰ ਘਰੋਂ ਭੇਜਿਆ ਸੀ ਆਲੂ ਲੈਣ ਵਾਸਤੇ ਤੇ ਤੁਸੀਂ ਇੱਥੋਂ ਕੀ ਲੈਣ ਆਏ ਹੋ ਬਤਾਓ? ਮਤਲਬ ਪਤਾ ਕੀ ਆ, ਬੈਂਗਲ ਲੈਣ ਆਇਆ ਤੇ ਐਡਾ ਸੋਹਣਾ ਪ੍ਰੋਗਰਾਮ ਚੱਲ ਰਿਹਾ ਯਾਰ। ਜੇ ਮੈਂ ਘਰ ਟੀਵੀ ਲਾ ਕੇ ਨਾ ਵੇਖਦੀ ਤੇ ਮੈਨੂੰ ਤਾਂ ਨਹੀਂ ਪਤਾ ਲੱਗਣਾ ਨਾ ਕਿ ਤੁਸੀਂ ਇੱਥੇ ਬੈਠ ਕੇ ਪ੍ਰੋਗਰਾਮ ਕਰਦੇ ਪਏ ਹੋ। ਯਾਰ ਕੀ ਕਰਾਂ ਯਾਰ, ਮੈਂ ਬੜਾ ਤੰਗ ਗਈ ਯਾਰ, ਕਲੇਸ਼ ਹੀ ਕਲੇਸ਼ ਹੈ। ਬਸ ਕਰੋ ਬਸ ਕਰੋ, ਇੱਕ ਤੇ ਉਹ ਹੋ ਜਾ ਵੇਲਾ ਨਾ ਨੂੰ ਆਪ ਕੋਈ ਕੰਮ ਨਾ ਤੁਹਾਨੂੰ ਕਰਨ ਦਿੰਦਾ। ਤੈਨੂੰ ਸ਼ਰਮ ਨਹੀਂ ਆਉਂਦੀ ਤੇਰੀ ਜਨਾਨੀ ਕਿਦਾਂ ਦੀ? ਇੱਥੇ ਪ੍ਰੋਗਰਾਮ ਚੱਲ ਰਿਹਾ ਆ ਕੇ ਤੇਰੀ ਬੇਇੱਜ਼ਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਮੇਰੀ ਜਨਾਨੀ ਇਦਾਂ ਦੀ ਹੁੰਦੀ, ਮੈਂ ਮਾਰ ਦਿੰਦਾ, ਜਾਨੋਂ ਮਾਰ ਦਿੰਦਾ ਹੋਈ ਜਨਾਨੀ ਨੂੰ। ਮੈਂ ਚੱਲਾਂ, ਮੇਰਾ ਰਿਜ ਪ੍ਰੋਗਰਾਮ ਸ਼ਿਮਲੇ, ਮੈਂ ਚੱਲਾਂ, ਤੁਸੀਂ ਕਰੋ ਪ੍ਰੋਗਰਾਮ। ਕਿੱਥੇ ਚੱਲਾਂ ਤੂੰ? ਸ਼ਿਮਲੇ ਸ਼ਿਮਲੇ ਰਿਜ ਤੇ ਪ੍ਰੋਗਰਾਮ ਹੈ ਮੇਰਾ ਤੇਰਾ। ਹਾਂ ਯਾਰ, ਇੱਕ ਕੰਮ ਕਰ ਯਾਰ, ਹਾਂ ਇਹਨੂੰ ਨਾਲ ਲੈ ਜਾ। ਰਸਤੇ 'ਚ ਕੋਈ ਵੀ ਪਹਾੜ ਉੱਚੀ ਖਾਈ ਦੇਖੇਗਾ ਨਾ, ਡੂੰਗੀ ਖਾਈ, ਉਸੇ ਧੱਕਾ ਦੇਣੀ ਇਹਨੂੰ ਯਾਰ। ਭੇਜ ਭੇਜ ਮਾਰ ਦੇ ਯਾਰ, ਮੈਨੂੰ ਕਿਧਰ ਆਇਆ ਮਾਰ ਨਹੀਂ ਹੈ ਨਾ ਜਨਾਨੀ ਕੀ ਜਾਂਦੀ ਵਾਲੀ ਸੁੱਟਾਂ? ਆਓ ਯਾਰ, ਕਿਉਂ ਮੈਂ ਪਾਗਲ ਆ? ਮੈਂ ਆਂਦੀ ਵਾਲੀ ਸੁੱਟੂੰਗਾ। Available on iTunes. ਸੱਪਣੀ ਦੀ ਕੁੰਜ ਵਰਗਾ ਕਾ ਤੂੰ ਸਿਰ ਤੇ ਤੂੰ ਪੱਟਾ ਲੈ ਕੇ ਆਈ, ਨੀ ਸੱਪਣੀ ਦੀ ਕੁੰਜ ਵਰਗਾ ਕਾ ਤੂੰ ਸਿਰ ਤੇ ਤੂੰ ਪੱਟਾ ਲੈ ਕੇ ਆਈ, ਨੀ ਕਜਲ ਦੇ ਤਾਰੀ ਵੇ ਦਿਲ ਲੁੱਟਣ
available on iTunes. ਸਪਣੀ ਦੀ ਕੁੰਜ ਵਰਗਾ ਕਾ ਤੋ ਸਿਰ ਤੇ ਦੁਪੱਟਾ ਲੈ ਕੇ ਆਈ ਨੀ ਸਪਣੀ ਦੀ ਕੁੰਜ ਵਰਗਾ ਕਾ ਤੋ ਸਿਰ ਤੇ ਦੁਪੱਟਾ ਲੈ ਕਿਸੇ ਦਾ ਭਲਾ ਚਾਹੁੰਦੇ ਤੇ ਰਫੀਕ ਆਪਣੇ ਨੂੰ ਇਹ ਦਸਾਉਣੀ ਸੀ ਗੱਲ, ਗੈਰ ਹੁਸਨ ਤੇ ਅੱਖ ਨਾ ਰੱਖਿਆ ਕਰ ਤੇ ਉਹਦੇ ਜ਼ਹਿਨ ਨਸ਼ੀ ਕਰਾਉਣੀ ਸੀ ਗੱਲ, ਖੁਸ਼ੀ ਨਾਲ ਉਸ ਮਨਜ਼ੂਰ ਕੀਤੀ ਤੇ ਮਨਾ ਲਈ ਜਿਹੜੀ ਅਸਾਂ ਮਨਾਉਣੀ ਸੀ ਗੱਲ। ਸੋ ਜਨਾਬ, ਜਿਹੜਾ ਖੁਸ਼ੀ ਨਾਲ ਮੰਨ ਜਾਵੇ ਉਹਦੇ ਨਾਲ ਲੜਾਈ ਕਰਨ ਦਾ ਫਾਇਦਾ ਹੀ ਨਹੀਂ, ਕਿਉਂਕਿ ਕੋਈ ਰੁਮਾਲ ਚੁੰਮ ਕੇ ਸੁੱਟੇ ਤੇ ਕੋਈ ਹੱਸ ਕੇ ਚੁੱਕ ਲਵੇ ਤਾਂ ਫਿਰ ਉਸਦਾ ਨੱਚਣਾ ਟੱਪਣਾ ਤਾਂ ਬਿਲਕੁਲ ਜਾਇਜ਼ ਹੈ ਜੀ। ਸੋ ਇਹੋ ਜਿਹਾ ਇੱਕ ਗੀਤ ਨਵੇਂ ਸਾਲ ਦੇ ਉੱਤੇ ਬੜੀ ਖੁਸ਼ੀ ਦੇ ਨਾਲ ਤੁਹਾਡੇ ਸਭ ਦੇ ਰੂਬਰੂ ਕਰ ਰਿਹਾ, ਬਹੁਤ ਹੀ ਸੁਰੀਲਾ ਫਨਕਾਰ ਲਖਵਿੰਦਰ ਲੱਕੀ। ਉਹ ਮੋਨੀਆਂ ਤੋਂ ਸੱਚੀ ਮਨ ਮੋਣੀ ਲੱਗਦੀ, ਸੋਨੀਆਂ ਤੋਂ ਲੱਗ
ਘੁੰਮ ਘੁੰਮ ਕੇ ਦਿਲੀ ਉਹਦੇ ਨਾਲ ਹੀ ਲਾਉਣਾ ਸੰਤਾ ਸਿੰਘ ਤੂੰ ਕੋਈ ਕੰਮ ਕਰ ਹੀ ਲੈ ਤੂੰ ਵਿਹਲਾ ਰਹਿੰਦਾ ਕਿਉਂ ਹੈ ਯਾਰ ਮੈਂ ਵਿਹਲਾ ਸਹੀ ਠੀਕ ਆ ਪਰ ਉਹਨੂੰ ਸਮਝਾ ਉਹਨੂੰ ਮੈਨੂੰ ਨਾ ਸਮਝਾ ਨਹੀਂ ਤੂੰ ਕਿਉਂ ਵਿਹਲਾ ਰਹਿੰਦਾ ਮੈਨੂੰ ਸਮਝ ਲੈ ਯਾਰ ਮੈਂ ਵਿਹਲਾ ਯਾਰ ਤੂੰ ਉਹਦੇ ਵਾਲਾ ਕਿ ਮੇਰੇ ਵਾਲਾ ਅੱਛਾ ਉਹਨੂੰ ਸਮਝਾ ਕਿਹਦੇ ਵਾਲੋ ਜਲਦੀ ਦੱਸੋ ਹੈਗਾ ਵਿਹਲਾ ਵਿਹਲਾ ਹੈਗਾ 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 ਫੇਰ ਕੀ ਕਰੀਏ ਹੁਣ ਨਖੱਟੂ ਹੈਗਾ ਹੈਗਾ ਫੇਰ ਕੀ ਕਰੀਏ
ਤੂੰ ਕੌਣ ਨਹੀਂ ਕਹਿਣ ਵਾਲੀ ਹੈ? ਮੈਂ ਕਹਿੰਦਾ ਕਮੀਨਾ ਹੈਗਾ, ਫਿਰ ਤੂੰ ਕੀ ਹੈ? ਮੈਂ ਕਹਿੰਦਾ ਟਕੇ ਦੀ ਅਕਲ ਨਹੀਂ ਹੈਗੀ, ਉਹ ਬੇਵਕੂਫ ਹੈਗਾ। ਦੱਸ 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 ਹੁਣ ਕੀ ਗੱਲ ਹੈ ਫਿਰ? ਹੈਂ, ਮੈਂ ਕਹਿੰਦਾ ਉਹਨੂੰ ਗੱਲ ਕਰਨ ਦੀ ਇਜਾਜ਼ ਨਹੀਂ, ਦੱਸ ਕੀ ਕਰਨਾ? ਮੈਂ ਕਹਿੰਦਾ ਇਹੋ ਜਿਹਾ ਘਟੀਆ ਬੰਦਾ ਕੋਈ ਨਹੀਂ ਹੈਗਾ, ਬੋਲ ਬੋਲ ਹੈਗਾ ਹੀ, ਜਾ ਕਰ ਲੈ ਜੋ ਕਰਨਾ ਹੀ। ਮੈਂ ਕਹਿੰਦਾ ਇਹੋ ਜਿਹਾ ਘਟੀਆ ਬੰਦਾ, ਇਹੋ ਜਿਹਾ ਘਟੀਆ ਬੰਦਾ ਨੂੰ ਕੋਈ ਪਾਣੀ ਨਾ ਪੁੱਛੇ, ਦੱਸ। ਮੈਂ ਵਿਹਲੇ ਨਹੀਂ ਸੀਗਾ ਯਾਰ। Available on iTunes.
ਔਨ ਪੁਆਇੰਟ ਯੂ ਕਿਸੇ ਦੀ ਸ਼ਰਾਬ ਪੀਤੀ ਹੱਥ ਬੰਨਦੀ ਅਤੇ ਕਿਸੇ ਦੀ ਸ਼ਰਾਬ ਪੀਤੀ ਭਾਂਡੇ ਭੰਨਦੀ, ਆਸ਼ਕਾਂ ਦੀ ਦਾਰੂ ਚੁੱਪ ਧਾਰਦੀ ਅਤੇ ਜੱਟਾਂ ਦੀ ਸ਼ਰਾਬ ਲਲਕਾਰੇ ਮਾਰਦੀ। ਇੱਕ ਤਾਂ ਜੱਟ ਅਤੇ ਉੱਤੋਂ ਸ਼ਰਾਬੀ, ਅਤੇ ਜਨਾਬ ਫਿਰ ਦੁਨੀਆ ਤਾਂ ਉਸ ਕੋਲੋਂ ਡਰੇਗੀ ਨਾ। ਸੋ ਡਰਨ ਵਾਲੀ ਗੱਲ ਵੀ ਹੈ, ਕਿਉਂਕਿ ਇਕੱਲਾ ਜੱਟ ਜਿਹੜਾ ਕਹਿੰਦੇ ਪੱਚੀਆਂ 'ਤੇ ਭਾਰੂ ਹੈ। ਜੇ ਮੇਰੇ 'ਤੇ ਨਹੀਂ ਯਕੀਨ ਤਾਂ ਆਓ ਸੁਣਦੇ ਹਾਂ ਜੀ ਜਸਵੰਤ ਹੀਰਾ ਕੋਲੋਂ। Available on iTunes. Available on iTunes.
available on iTunes. ਸਾਡੇ ਘਰ ਤੇ ਬੜਾ ਵਧੀਆ ਇਲਾਜ ਸੱਚ ਯਾਰ, ਆਪਾਂ ਤਾਂ ਦਵਾਈ ਵੀ ਨਹੀਂ ਖਾਂਦੇ। ਮੇਰੀ ਵਾਈਫ ਨਾ ਥੋੜਾ ਜਿਹਾ ਇੱਥੇ ਪਿਆਰ ਕਰਦੀ ਹੈ। ਦਾੜ ਦਰਦ ਉਹ ਗਈ ਉਹ ਗਈ ਉਹ ਗਈ। ਅੱਛਾ available on iTunes.
available on Altium. ਚੱਲ ਰਿਹਾ, ਬੜਾ ਮਜ਼ਾ ਆ ਰਿਹਾ, ਪਰ ਸੰਤਾ ਸਿੰਘ ਪਤਾ ਨਹੀਂ ਕਿੱਥੇ ਚਲਾ ਗਿਆ, ਇਹਨੂੰ ਆਦਤ ਹੈ ਵਿੱਚੋਂ ਨਿਕਲਣ ਦੀ ਪ੍ਰੋਗਰਾਮ ਦੇ ਵਿੱਚੋਂ। ਮੈਨੂੰ ਸਮਝ ਲੱਗੀ ਕਿ ਸੰਤਾ ਸਿੰਘ ਨਵੇਂ ਸਾਲ ਦੇ ਪ੍ਰੋਗਰਾਮ ਨੂੰ ਇੰਜੋਏ ਕਰ ਰਿਹਾ ਹੋਰ ਕੀ। ਸੰਤਾ ਸਿੰਘ ਉਹੀ ਗੱਲ, ਫਿਰ ਉਹੀ ਗੱਲ, ਚੰਗਾ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ, ਤੂੰ ਡਰਿੰਕ ਕਰਕੇ ਆ ਗਿਆ ਯਾਰ, ਸਾਰਾ ਪ੍ਰੋਗਰਾਮ ਤੂੰ ਖਰਾਬ ਕਰਤਾ ਯਾਰ। ਇਹ ਸਾਰੇ ਲੋਕ ਜਿਹੜਾ ਪ੍ਰੋਗਰਾਮ ਦੇ ਰਹੇ ਇਸ ਵੇਲੇ ਡਰਿੰਕ ਕਰਕੇ ਪ੍ਰੋਗਰਾਮ ਦੇ ਰਹੇ ਹੋਣੇ। ਨਹੀਂ ਯਾਰ, ਨਹੀਂ ਡਰਿੰਕ ਕਰੀ ਤੀ ਯਾਰ, ਮੈਂ ਤੈਨੂੰ ਕਿੰਨੀ ਵਾਰ ਸਮਝਾਇਆ, ਕਿੰਨਾ ਚੱਲ ਚੱਲ ਤੂੰ ਕੀਤੀ ਡਰਿੰਕ ਹੁੰਦਾ, ਮੈਂ ਸਮਝਾ ਦਿੰਦਾ ਕਿ ਡਰਿੰਕ ਦੇ ਕੀ ਨੁਕਸਾਨ ਨੇ। ਕੀ ਨੁਕਸਾਨ ਨੇ? ਹਾਂ, ਇੱਕ ਤਾਂ ਖਰਚਾ ਹੀ ਬਹੁਤ ਜ਼ਿਆਦਾ, ਸਭ ਤੋਂ ਪਹਿਲਾਂ ਗੱਲ ਹੈਗਾ ਆਪਣਾ ਖਰਚਾ ਮੈਂ ਮੰਗ ਕੇ ਲੈਣਾ ਕੋਲੋਂ। ਨਹੀਂ ਅੱਛਾ ਦੱਸ ਤੂੰ ਕਿੰਨੀ ਰੋਜ਼ ਦੀ ਪੀ ਲੈਂਦਾ ਤੂੰ? 200-300 ਦੀ ਸ਼ਰਾਬ ਪੀ ਲੈਂਦਾ ਹੋਰ ਕੀ ਯਾਰ ਤੂੰ? 200-300 ਦੀ ਤੂੰ ਰੋਜ਼ ਸ਼ਰਾਬ ਪੀ ਲੈਂਦਾ ਮੈਂ, ਅਤੇ ਮਹੀਨੇ ਦੀ ਕਿੰਨੇ ਦੀ ਹੋ ਗਈ? ਮਹੀਨੇ ਦੀ ਕੋਈ 9-10 ਹਜ਼ਾਰ ਦੀ ਸ਼ਰਾਬ ਪੀਂਦਾ, ਹੋਰ ਮੈਂ ਮੰਗ ਕੇ ਪੀਂਦਾ ਆਪਣਾ ਪੀਂਦਾ। 10,000 ਦੀ ਸ਼ਰਾਬ ਤੂੰ ਮਹੀਨੇ 'ਚ ਪੀ ਜਾਂਦਾ, ਅਤੇ ਸਾਲ ਦੀ ਕਿੰਨੇ ਦੀ ਹੋ ਗਈ? ਸਾਲ ਦੀ ਤਕਰੀਬਨ 1,20,000, ਤਕਰੀਬਨ 1,00,000 ਰੁਪਏ ਦੀ ਲਾ ਲਓ। ਚਲੋ 1,00,000 ਰੁਪਏ ਦੀ ਸ਼ਰਾਬ ਤੂੰ ਇੱਕ ਸਾਲ 'ਚ ਪੀ ਜਾਂਦਾ ਵੈਂ, ਅਤੇ ਤੈਨੂੰ ਕਿੰਨੇ ਸਾਲ ਹੋ ਗਏ ਪੀਂਦਿਆਂ? ਮੈਨੂੰ ਹੋ ਗਏ 20,000 ਹੋ ਗਏ ਸ਼ਰਾਬ। ਓਹੋ, 20 ਸਾਲ ਹੋ ਗਏ ਤੈਨੂੰ ਡਰਿੰਕ ਕਰਦਿਆਂ, 20 ਸਾਲ ਹੋ ਗਏ ਤੈਨੂੰ ਸ਼ਰਾਬ ਪੀਂਦਿਆਂ, ਅਤੇ ਜੇ ਤੂੰ ਨਾ ਪੀਂਦਾ ਹੁੰਦਾ ਤਾਂ ਅੱਜ ਤੇਰੇ ਕੋਲੋਂ ਇੱਕ ਵੱਡੀ ਕਾਰ ਅਤੇ ਨਾਲ ਇੱਕ ਕੋਠੀ ਹੋਣੀ ਸੀ 20,00,000 ਰੁਪਏ ਦੀ। 20,00,000 ਦੀ ਕੋਠੀ ਹੋਣੀ ਸੀ, ਕਾਰ ਹੋਣੀ ਸੀ? ਹਾਂ। ਤੈਨੂੰ ਕਿੰਨੇ ਸਾਲ ਹੋ ਗਏ ਸ਼ਰਾਬ ਛੱਡਿਆ? ਮੈਂ ਤਾਂ ਪੀਤੀ ਨਹੀਂ, ਸ਼ੁਰੂ ਤੋਂ ਹੱਥ ਨਹੀਂ ਲਾਇਆ। ਕਿੰਨੇ ਸਾਲ ਦਾ ਹੋ ਗਿਆ ਤੂੰ? ਮੈਂ ਹੋ ਗਿਆ ਤਕਰੀਬਨ 40 ਸਾਲ ਦਾ ਗਈ ਹਾਂ ਮੈਂ। 40 ਸਾਲ ਹੋ ਗਏ ਤੈਨੂੰ ਸ਼ਰਾਬ ਨਹੀਂ ਪੀਤੀ? ਹਾਂ। 20 ਸਾਲਾਂ 'ਚ ਮੇਰੀ ਕਾਰ 'ਤੇ ਉੱਡ ਗਈ, ਤੇਰਾ ਹੈਲੀਕਾਪਟਰ ਕਿੱਥੇ ਉੱਡਿਆ ਹੋਏ? Available on iTunes.
available on iTunes. Available on iTunes. Available on iTunes. ਹੁਣ ਜੋ ਹੋ ਗਿਆ ਉਹਨੂੰ ਕੁਛ ਕਰ ਨਹੀਂ ਸਕਦੇ, ਤੂੰ ਡਰਿੰਕ ਤਾਂ ਕਰ ਲਈ ਹੈ ਅਤੇ ਮੇਰਾ ਖਿਆਲ ਪ੍ਰੋਗਰਾਮ ਮੈਂ ਆਪ ਇਕੱਲਾ ਹੀ ਚਲਾਵਾਂ ਅਤੇ ਖਾਣਾ ਤਿਆਰ ਹੈ ਅਤੇ ਤੁਸੀਂ ਖਾਣਾ ਖਾਓ ਜਾ ਕੇ। ਖਾਣਾ ਮੈਂ ਨਹੀਂ ਖਾਂਦਾ ਇੱਥੇ ਖਾਣਾ। ਖਾਣਾ ਨਹੀਂ ਖਾਂਦਾ ਕਿਉਂ? ਮੈਂ ਪਿੱਛੇ ਹਲਵਾਈਆਂ ਕੋਲੋਂ ਗਿਆ। ਹਲਵਾਈਆਂ ਕੋਲੋਂ? ਉਹ ਮੁਰਗੀ ਬਣਾਉਣ ਡੇ। ਆਹੋ ਤੂੰ ਮੁਰਗੀ ਬਣਾਉਣ ਡੇ ਤਾਂ ਖਾ ਲਓ, ਤੂੰ ਨੌਨ ਵੈਜ ਖਾ ਲੈਂਦਾ ਯਾਰ। ਮੁਰਗੀ ਨਹੀਂ ਮੈਂ ਖਾਂਦਾ, ਨੌਨ ਵੈਜ ਖਾ ਲੈਂਦਾ, ਮੁਰਗੀ ਨਹੀਂ ਖਾਂਦਾ। ਯਾਰ ਇਹ ਗੱਲ ਨਹੀਂ ਮੈਨੂੰ ਸਮਝ ਆਉਂਦੀ ਤੇਰੀ, ਨੌਨ ਵੈਜ ਖਾ ਲੈਂਦਾ ਮੁਰਗੀ ਨਹੀਂ ਖਾਂਦਾ ਕੀ ਮਤਲਬ ਹੋਇਆ ਯਾਰ? ਚੱਲ ਕੋਈ ਗੱਲ ਨਹੀਂ, ਸਾਰੀ ਦੁਨੀਆ ਦੇਖਦੀ, ਉਹਨਾਂ ਨੂੰ ਸਮਝਾ ਦਿੰਦੇ ਸਾਰਿਆਂ ਨੂੰ। ਦੇਖੋ ਬਈ, ਜੇ ਤੁਸੀਂ ਇਸ ਜਨਮ ਕੁੱਕੜ ਖਾਓਗੇ, ਅੱਛਾ ਅਗਲੇ ਜਨਮ ਬਣੋਗੇ ਕੁੱਕੜ। ਹਾਂ, ਇਸ ਜਨਮ ਕੁੱਕੜ ਖਾਓਗੇ ਤੇ ਅਗਲੇ ਜਨਮ ਕੁੱਕੜ ਬਣੋਗੇ। ਅੱਛਾ, ਜੇ ਇਸ ਜਨਮ ਕੁੱਤਾ ਖਾਓਗੇ ਹਾਂ ਅਗਲੇ ਜਨਮ ਬਣੋਗੇ ਕੁੱਤਾ। ਹਾਂ, ਜੇ ਇਸ ਜਨਮ ਸੱਪ ਖਾਓਗੇ ਅਗਲੇ ਜਨਮ ਬਣੋਗੇ ਸੱਪ। ਜੇ ਤੂੰ ਇਸ ਜਨਮ ਸੂਰ ਖਾਏਗਾ ਅਗਲੇ ਜਨਮ ਸੂਰ। ਤੂੰ ਤਾਂ ਇਸੇ ਜਨਮ ਸੂਰ ਲੱਗਦਾ ਯਾਰ। ਕੀ ਯਾਰ, ਤੂੰ ਮੈਨੂੰ ਮੇਰੀ ਬੇਇੱਜ਼ਤੀ ਨਾ ਕਰ, ਤੂੰ ਮੈਨੂੰ ਸਮਝਾ ਤੂੰ। ਮੇਰਾ ਮਤਲਬ, ਜੇ ਮੁਰਗੀ ਖਾਵਾਂਗੇ ਅਸੀਂ ਅਗਲੇ ਜਨਮ ਮੁਰਗੀ ਬਣਾਂਗੇ, ਇਸ ਕਰਕੇ ਮੈਂ ਮੁਰਗੀ ਖਾਂਦਾ ਨਹੀਂ। ਯਾਰ ਮੈਨੂੰ ਗੱਲ ਨਹੀਂ ਸਮਝ ਆਈ, ਤੂੰ ਐਸੇ ਨਾ ਜੋ ਮੁਰਗਾ ਖਾ ਕੇ ਅਗਲੇ ਜਨਮ 'ਚ ਮੁਰਗਾ ਬਣਨ ਲਈ ਤਿਆਰ ਹੈ, ਸੱਪ ਖਾ ਕੇ ਅਗਲੇ ਜਨਮ 'ਚ ਸੱਪ ਬਣਨ ਲਈ ਤਿਆਰ ਹੈ, ਇਹ ਮੁਰਗੀ ਖਾ ਕੇ ਅਗਲੇ ਜਨਮ 'ਚ ਮੁਰਗੀ ਬਣਨ 'ਚ ਕੀ ਹਰਜ ਹੈ? ਯਾਰ ਮੁਰਗੀ ਬਣਨ 'ਚ ਹਜੇ ਕੋਈ ਨਹੀਂ, ਉਹ ਸਵੇਰੇ ਸਵੇਰੇ ਉੱਠ ਕੇ ਆਂਡਾ ਦੇਣ ਦਾ ਪੰਗਾ ਮੇਰੇ ਕੋਲ ਨਹੀਂ ਹੋਣਾ। ਜਦੋਂ ਦੀ ਲੱਗੀ ਨਾ ਤੇਰੇ ਹੁਣ ਮੈਂ ਵੀ ਅੱਖ ਨਾ ਲਾ।
ਪੁੱਛਦਾ ਫਿਰਦਾ ਨਖਰੋ ਮੈਂ ਬੱਦਲਾਂ ਤੋਂ ਸਰਨਾਵਾ ਤੇਰਾ ਪੁੱਛਦਾ ਫਿਰਦਾ ਨਖਰੋ ਮੈਂ ਬੱਦਲਾਂ ਤੋਂ ਸਰਨਾਵਾ ਕੋਈ ਕਿਸੇ ਨੂੰ ਨਹੀਂ ਪਛਾਣਦਾ ਕਿਉਂਕਿ ਹਰ ਇੱਕ ਨੂੰ ਇਹ ਆਪਣਾ ਹੀ ਖੁਮਾਰ ਜੀ ਪਰ ਲੱਖਾਂ ਵਿੱਚ ਇੱਕ ਹੋਵੇ ਪੱਗ ਵਾਲਾ ਅਤੇ ਲੋਕ ਆਖਦੇ ਨੇ ਸਤਿ ਸ਼੍ਰੀ ਅਕਾਲ ਸਰਦਾਰ ਜੀ ਸਰ ਜਨਾਬ ਉਹ ਕੌਮ ਜੋ ਹੌਸਲੇ ਨਾਲ ਜਿਉਣਾ ਸਿਖਾਉਂਦੀ ਹੈ ਉਹ ਕੌਮ ਜਿਸ ਦੇ ਵਿੱਚ ਦਲੇਰੀ ਵੀ ਹੈ ਅਤੇ ਅਣਖ ਵੀ ਸੋ ਉਸ ਸੂਰਤ ਨੂੰ ਜਿਸ ਨੂੰ ਪੂਰੀ ਦੁਨੀਆ ਨੇ ਪਰਵਾਨਿਆ ਹੈ ਉਸ ਪੱਗ ਦੀ ਪਹਿਚਾਣ ਦੇ ਨਾਲ ਉਹ ਮੁੰਡਾ ਜਿਸ ਦੀ ਫੋਟੋ 'ਤੇ ਬਹੁਤ ਸਾਰੀਆਂ ਕੁਆਰੀਆਂ ਨੇ ਸ਼ਰਤਾਂ ਵੀ ਲਾਈਆਂ ਔਰ ਜਿਸ ਦੇ ਪੱਗ ਦੇ ਪੇਚਾਂ ਦੇ ਉੱਤੇ ਪੰਜਾਬੀਆਂ ਦੇ ਦਿਲ ਵੀ ਡੋਲਦੇ ਨੇ ਸੋ ਉਹ ਮੁੰਡਾ ਆ ਰਿਹਾ ਜੀ ਨਚਾਉਣ ਦੇ ਲਈ ਔਰ ਪੂਰੀ ਕੌਮ ਦੇ ਵਿੱਚ ਉਹ ਜੋਸ਼ ਪੱਗ ਦਾ ਪੈਦਾ ਕਰਨ ਦੇ ਲਈ ਗੁਰਕਿਰਪਾਲ ਸੁਰਾਪੜੀ ਇੱਕ ਉੱਚੇ ਲੰਮੇ ਕੱਦ ਉਹ ਦੂਜੇ ਸੋਹਣੇ ਹੱਥੋਂ ਵੱਧ ਇੱਕ ਉੱਚੇ ਲੰਮੇ ਕੱਦ ਦੂਜੇ ਸੋਹਣੇ ਹੱਥੋਂ ਵੱਧ ਤੀਜਾ ਅੱਗ ਦੇ ਭੁੱਕੇ ਵਾਂਗੂ ਮੱਚਦੇ ਗੱਭਰੂ ਸ਼ਕੀਨ ਮੁੰਡੇ ਨੱਚਦੇ
ਬੇਟੀਆਂ ਪੰਜਾਬ ਦੀਆਂ ਕਿਸੇ ਗੱਲੋਂ ਘੱਟ ਨੀ ਨੱਚ ਨੱਚ ਕਿਤੇ ਵਿੱਚ ਕੱਢੀ ਜਾਣ ਵੱਟ ਨੀ ਅਵੇਲੇਬਲ ਔਨ ਆਈਟੀ ਬੇਟੀਆਂ ਪੰਜਾਬ ਦੀਆਂ ਕਿਸੇ ਗੱਲੋਂ ਘੱਟ ਨੀ ਨੱਚ ਨੱਚ ਕਿਤੇ ਵਿੱਚ ਕੱਢੀ ਜਾਣ ਵੱਟ ਨੀ ਹੋ ਲੱਕ ਪਤਲੇ ਹੋ ਲੱਕ ਪਤਲੇ ਹਲਾਉਣ ਨੀਰੇ ਕੱਚ ਦੇ ਸੰਤਾ ਸਿੰਘ ਜੀ ਮੈਂ ਤੁਹਾਨੂੰ ਕਿੰਨੀ ਵਾਰੀ ਸਮਝਾਇਆ ਵਾ ਕਿ ਸ਼ਰਾਬ ਬਹੁਤ ਮਾੜੀ ਚੀਜ਼ ਹੈ ਸਿਹਤ ਲਈ ਵੀ ਹਾਨੀਕਾਰਕ ਹੈ ਫਿਰ ਰਿਸ਼ਤੇਦਾਰਾਂ ਸਾਹਮਣੇ ਕਿੰਨੀ ਬੇਇੱਜ਼ਤੀ ਹੁੰਦੀ ਹੈ ਤੁਸੀਂ ਆਪਣੇ ਭੈਣ ਭਰਾ ਦੇ ਘਰ ਜਾਂਦੇ ਹੋ ਉੱਥੇ ਜਾ ਕੇ ਡਰਿੰਕ ਕਰਦੇ ਹੋ ਕਿੰਨੀ ਸ਼ਰਮ ਨਹੀਂ ਆਉਂਦੀ ਤੁਹਾਨੂੰ ਮੈਂ ਭੈਣ ਦੇ ਘਰ ਜਾ ਕੇ ਬੜੀ ਵਾਰੀ ਪੀਤੀ ਜਾਂਦਾ ਸ਼ਰਮ ਵਾਲੀ ਕਿਹੜੀ ਗੱਲ ਹੈ ਯਾਰ ਨਹੀਂ ਯਾਰ ਚੰਗਾ ਨਹੀਂ ਲੱਗਦਾ ਕੀ ਨਹੀਂ ਅੱਛਾ ਲੱਗਦਾ ਮੈਂ ਪਿਛਲੇ ਹਫ਼ਤੇ ਗਿਆ ਆਪਣੀ ਭੈਣ ਦੇ ਘਰ ਅੱਛਾ ਜੀਜਾ ਹੀ ਆਏ ਹਾਂ ਠੁੱਸ ਹਾਂ ਪੂਰਾ ਗਲਾਸ ਭਰਦਾ ਪਾਣੀ ਦਾ ਅੱਛਾ ਮੈਂ ਪਾਣੀ ਦਾ ਕਿਦਾਂ ਦਾਰੂ ਦਾ ਪਾਣੀ ਕਿਨੇ ਪੀਣਾ ਯਾਰ ਦਾਰੂ ਦਾ ਗਲਾਸ ਮੈਂ ਪੀਤਾ ਠੁੱਸ ਪੂਰਾ ਗਲਾਸ ਪੀ ਗਿਆ ਪੂਰਾ ਗਲਾਸ ਪੀ ਗਿਆ ਤੇ ਉਹ ਉਹਦਾ ਨੀਡ ਹੀ ਪੀ ਗਿਆ ਉਹ ਖਾਲੀ ਪੀ ਗਿਆ ਖਾਲੀ ਨੀਡ ਹੀ ਤੇ ਪਾਣੀ ਨਹੀਂ ਪਾਇਆ ਉਹਦੇ ਚ ਪਾਣੀ ਭੈਣ ਦੇ ਘਰ ਗਿਆ ਯਾਰ ਭੈਣ ਦੇ ਘਰ ਦਾ ਪਾਣੀ ਥੋੜਾ ਪੀਦਾ ਜੇ ਦੁਹਾਈ ਵੇ ਜਿਹਦੇ ਵੱਲ ਵੀ ਮੈਂ ਨਜ਼ਰਾਂ ਘੁਮਾਵਾਂ ਤੇ ਦੇਵਾਂ
Available on iQ. ਲੱਕ ਨੂੰ ਹਲਾਉਂਦੀ ਜਦੋਂ ਕਰਦੀ ਕਮਾਲ ਓਏ, ਨੱਚਦੀ ਦੇ ਨੱਚਦੇ ਕਈਆਂ ਦੇ ਦਿਲ ਨਾਲ ਓਏ, ਲੱਕ ਨੂੰ ਹਲਾਉਂਦੀ ਜਦੋਂ ਕਰਦੀ ਕਮਾਲ ਓਏ, ਨੱਚਦੀ ਦੇ ਨੱਚਦੇ ਕਈਆਂ ਦੇ ਦਿਲ ਨਾਲ ਓਏ. ਜਿਹੜੇ ਠੁਮਕ ਠੁਮਕ ਤੇਰੇ ਨੱਚਦੀ ਉਹ ਪੁੱਛੋ ਕੁੜੀ ਕਿਹੜੇ ਪਿੰਡ ਦੀ, ਜਿਹੜੀ ਠੁਮਕ ਠੁਮਕ ਤੇਰੇ ਨੱਚਦੀ ਉਹ ਪੁੱਛੋ ਕੁੜੀ ਕਿਹੜੇ ਪਿੰਡ ਦੀ. ਚਾਨਣੀ ਮੈਂ ਮੁਹੱਬਤ ਦੀ ਕਿਤਾਬ ਹਾਂ, ਸਦੀਆਂ ਤੋਂ ਤੇਰੀ ਸ਼ੋਅ ਨੂੰ ਸਹਿਕਦੀ ਤੇਰੀ ਮੁੰਤਜ਼ਰ ਹਾਂ, ਤੇਰੀ ਰਬਾਬ ਹਾਂ. ਮੇਰੀ ਰੂਹ ਨੂੰ ਅੱਜ ਪਹਿਚਾਣ ਲੈ, ਇਹਦਾ ਕਿਨਕਾ ਕਿਨਕਾ ਸ਼ਾਨ ਲੈ. ਮੈਂ ਜਿਸਮ ਤੋਂ ਰੂਹ ਉਤਾਰ ਕੇ ਅੱਜ ਮਿਲ ਰਹੀ ਬੇਨਕਾਬ ਹਾਂ. ਸੋ ਜਨਾਬ, ਜਦੋਂ ਸੌਦੇ ਰੂਹਾਂ ਦੇ ਹੋ ਜਾਣ ਤਾਂ ਜਿਸਮ ਮਾਇਨੇ ਨਹੀਂ ਰੱਖਦੇ. ਜਿਸ ਦੀ ਰੂਹ ਨੂੰ ਚੇਟਕ ਲੱਗੀ ਅਤੇ ਉਸਨੇ ਪੈਰਾਂ 'ਚ ਝਾਂਜਰਾਂ ਪਾਈਆਂ ਅਤੇ ਬੁੱਲੇ ਸ਼ਾਖਵਾਇਆ, ਜਿਸ ਦੀ ਰੂਹ ਨੂੰ ਮਾਰ ਪਈ ਤਾਂ ਉਹ ਗਲੀ ਗਲੀ ਬਿਰਹਾ ਦੀ ਖਾਕ ਛਾਣ ਕੇ ਬਿਰਹਾ ਦਾ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਬਣਿਆ. ਸੋ ਜਨਾਬ, ਇੱਕ ਰੂਹ ਦਾ ਸੌਦਾ ਇਹੋ ਜਿਹਾ ਜਿਹੜਾ ਕੁਛ ਆਪਣੇ ਰੰਗ ਦੇ ਵਿੱਚ ਬਹੁਤ ਹੀ ਬੁਲੰਦ ਆਵਾਜ਼ ਦਾ ਮਾਲਕ ਗੁਲਜ਼ਾਰ ਲਾਹੌਰੀਆ ਜਸ਼ਨ ਦੀ ਇਸ ਰਾਤ ਦੇ ਵਿੱਚ ਤੁਹਾਡੇ ਸਭ ਦੇ ਨਾਲ ਸਾਂਝਾ ਕਰ ਰਿਹਾ. ਜ਼ੋਰਦਾਰ ਤਾੜੀਆਂ ਦੇ ਨਾਲ ਗੁਲਜ਼ਾਰ ਲਾਹੌਰੀਆ. ਸਾਨੂੰ ਇੱਕੋ ਯਾਰ ਬਥੇਰਾ ਹੋਰ ਲਈ ਕਾਫੀ ਹੈ,
available on iTunes. ਸਾਨੂੰ ਇੱਕੋ ਯਾਰ ਬਥੇਰਾ ਹੋਰ ਲਈ ਮਾਫੀ ਏ ਸਾਨੂੰ ਇੱਕੋ ਯਾਰ ਬਥੇਰਾ ਹੋਰ ਲਈ ਮਾਫੀ ਏ ਈਦ ਮੁਬਾਰਕ ਤੈਨੂੰ ਹੋਏ ਸੱਜਣਾ ਤੈਨੂੰ ਹੋਣ ਵਧਾਈਆਂ ਤੈਨੂੰ ਹੋਣ ਵਧਾਈਆਂ ਸਾਡੀ ਈਦ ਤਾਂ ਉਸ ਦਿਨ ਹੋਣੀ ਜਿਸ ਦਿਨ ਗਲ ਵਿੱਚ ਪਾਈਆਂ ਹੋਏ ਸੱਜਣਾ ਜਿਸ ਦਿਨ ਗਲ ਵਿੱਚ ਪਾਈਆਂ ਜੇ ਨਾ ਰੱਖੀ ਪੱਤ ਤੂੰ ਸੱਜਣਾ ਜੇ ਨਾ ਰੱਖੀ ਪੱਤ ਤੂੰ ਸੱਜਣਾ ਹੋਣੀ ਇਸ਼ਕ ਗੁਲਾਬੀ ਯਾਰ ਬਥੇਰਾ ਹੋਰ ਲਈ ਮਾਫੀ ਅਵੇਲੇਬਲ ਸਾਨੂੰ ਇੱਕੋ ਯਾਰ ਬਥੇਰਾ ਹੋਰ ਲਈ ਮਾਫੀ ਵਿੱਚ ਖਿਆਲਾਂ ਨਾ ਰੋਂਦੇ ਨਾ ਹੱਸਦੇ ਨਾ ਰੋਂਦੇ ਨਾ ਹੱਸਦੇ ਔਖੇ ਹੁੰਦੇ ਯਾਰ ਭੁਲਾਉਣੇ ਜਿਹੜੇ ਦਿਲ ਵਿੱਚ ਵੱਸ ਗਏ ਓ ਸੱਜਣਾ ਜਿਹੜੇ ਦਿਲ ਵਿੱਚ ਵੱਸ ਗਏ ਰੂਹ ਤੋਂ ਤੈਨੂੰ ਚਾਹਿਆ ਓ ਸੱਜਣਾ ਰੂਹ ਤੋਂ ਤੈਨੂੰ ਚਾਹਿਆ ਓ ਸੱਜਣਾ ਬਸ ਇਹੋ ਗੁਸਤਾਖੀ ਏ ਇੱਕੋ ਯਾਰ ਬਥੇਰਾ ਹੋਰ ਲਈ ਮਾਫੀ ਏ ਓ ਸਾਨੂੰ ਇੱਕੋ ਯਾਰ ਬਥੇਰਾ ਹੋਰ ਤੋਂ ਮਾਫੀ ਏ ਜੇ ਕੰਜਰੀ ਬਣ ਯਾਰ ਮਿਲੇ ਤਾਂ ਹੱਸ ਹੱਸ ਝਾਂਜਰ ਪਾਵਾਂ ਹੱਸ ਹੱਸ ਝਾਂਜਰ ਪਾਵਾਂ ਬੁੱਲੇ ਸ਼ਾਹ ਦੇ ਵਾਂਗੂ ਹੋਏ ਸੱਜਣਾ ਨੱਚ ਨੱਚ ਯਾਰ ਮਨਾਵਾਂ ਨੱਚ ਨੱਚ ਯਾਰ ਮਨਾਵਾਂ ਲੋਰੀਏ ਨੂੰ ਪਰਵਾਨਾ ਜਗਦੀ ਜੀਤੇ ਨੂੰ ਪਰਵਾਨਾ ਜਗਦੀ ਇਹੋ ਇਸ਼ਕ ਖਿਲਾਫੀ ਏ ਇੱਕੋ ਯਾਰ ਬਥੇਰਾ ਹੋਰ ਲਈ ਮਾਫੀ ਏ ਸਾਨੂੰ ਇੱਕੋ ਯਾਰ ਬਥੇਰਾ ਹੋਰ ਲਈ ਮਾਫੀ ਏ ਜਦੋਂ ਬੋਲੀਏ ਕਾਲਜੇ ਠੰਡ ਪੈਂਦੀ ਜਦੋਂ ਕਹਿੰਦੇ ਆ ਪੰਜਾਬੀ ਏ ਸ਼ਾਂ ਬੋਲੀ ਪੀਰਾਂ ਪੈਗੰਬਰਾਂ ਨੇ ਲਿਖੀ ਪੜ੍ਹੀ ਇੱਜ਼ਤ ਦੇ ਨਾਲ ਹੈ ਤਾਂ ਬੋਲੀ ਸ਼ਹੀਦਾਂ ਵਾਲਿਆ ਰੂਹ ਹੈ ਠਰ ਜਾਂਦੀ ਜਦੋਂ ਆਖਦੇ ਹਾਂ ਕਿ ਪੰਜਾਬੀ ਹੈ ਮਾਂ ਬੋਲੀ ਸੋ ਉਹ ਮਾਂ ਬੋਲੀ ਜਿਸ ਦੇ ਵਿੱਚ ਸ਼ੌਂਕ ਵੀ ਲੋਕਾਂ ਦੇ ਅਵੱਲੇ ਨੇ ਅਤੇ ਉਹਨਾਂ ਦੀਆਂ ਰੂਹਦਾਰੀਆਂ ਵੀ ਵੱਖਰੀਆਂ ਨੇ ਸੋ ਜਨਾਬ ਜਦੋਂ ਪੰਜਾਬੀਆਂ ਦੇ ਸ਼ੌਂਕ ਦੀ ਗੱਲ ਆਉਂਦੀ ਹੈ ਤਾਂ ਕੁਝ ਸ਼ੌਂਕ ਅਵੱਲੜੇ ਜੇ ਸਾਡੇ ਇਸ ਗਾਇਕ ਨੇ ਵੀ ਪਾਲੇ ਹੋਏ ਨੇ ਬੁਲੰਦ ਆਵਾਜ਼ ਦਾ ਮਾਲਕ ਗਿੱਲ ਹਰਦੀਪ ਆਪਣੇ ਸ਼ੌਂਕਾਂ ਦੇ ਨਾਲ ਜਸ਼ਨ 2009 ਦੇ ਵਿੱਚ ਆ ਰਿਹਾ ਨਵਾਂ ਸਾਲ ਮਨਾਉਣ Thank you.
available on iTunes.
ਸੰਤਾ ਸਿੰਘ, ਸਾਰਿਆਂ ਨੂੰ ਤੂੰ ਵਧਾਈਆਂ ਦੇਤੀਆਂ, ਆਪਣੇ ਨਵੇਂ ਸਾਲ ਬਾਰੇ ਕੋਈ ਸੋਚਿਆ? ਤੂੰ ਜੋਸ਼ੀ ਦੱਸ ਦੇ ਯਾਰ। ਮੈਂ ਨਵੇਂ ਸਾਲ ਬਾਰੇ ਤੈਨੂੰ ਕੋਈ ਨਹੀਂ ਦੱਸਦਾ, ਤੇਰੇ ਭਵਿੱਖ ਬਾਰੇ ਨਹੀਂ ਦੱਸਦਾ, ਮੈਂ ਤੇ ਜੋ ਅੱਜ ਕੱਲ੍ਹ ਹੋ ਰਿਹਾ ਉਹਦੇ ਬਾਰੇ ਦੱਸਦਾ ਵਾਂ। ਦੱਸ। ਹਾਂ, ਹੁਣ ਦੇਖ, ਮੇਰੇ ਮੁਤਾਬਕ ਜਿਹੜੇ ਬੰਦੇ ਨਾ ਹਰੇ ਕੱਪੜੇ ਪਾਉਂਦੇ ਨੇ, ਹਾਂ, ਉਹ ਬਹੁਤ ਵਧੀਆ ਹੁੰਦੇ ਨੇ। ਕਈ ਬੰਦਿਆਂ ਨੂੰ ਨਾ ਕਾਲੀ ਪੈਂਟ ਪਾਉਣ ਦੀ ਬਹੁਤ ਆਦਤ ਹੁੰਦੀ ਹੈ, ਬਲੈਕ ਕਲਰ ਦੀ ਪੈਂਟ ਪਾਈ ਹੋਈ ਹੈ। ਕਈ ਬੰਦੇ ਬਰਾਊਨ ਰੰਗ ਦੇ ਬੂਟ ਪਾਉਂਦੇ ਨੇ, ਉਹਨਾਂ ਨੂੰ ਬੜਾ ਸ਼ੌਂਕ ਹੁੰਦਾ ਬਰਾਊਨ ਰੰਗ ਦੇ ਬੂਟ ਪਾਉਣ ਦਾ, ਉਹ ਬੰਦੇ ਬਹੁਤ ਵਧੀਆ ਹੁੰਦੇ ਨੇ। ਕਈ ਬੰਦੇ ਬੜੇ ਖੁਸ਼ ਰਹਿੰਦੇ ਨੇ, ਬਹੁਤ ਵਧੀਆ ਬੰਦੇ ਹੁੰਦੇ ਨੇ। ਕਈ ਬੰਦੇ ਨਾ ਜ਼ਿਆਦਾ ਮੂੰਹ ਅੱਡ ਕੇ ਹੱਸਦੇ ਨੇ, ਉਹ ਬੜੇ ਘਟੀਆ ਬੰਦੇ ਹੁੰਦੇ ਨੇ। Available on iTunes. Available on iTunes.
available on iTunes. ਸਾਡੀ ਵੀ ਲਕਸ਼ਿਤ ਆਇਆ ਕਰ ਅੜੀਏ, ਪਰ ਕਦੇ ਕਦੇ ਪੰਜਾਬ ਨੇ ਚਰਖਾ ਵੀ ਡਾਇਆ ਕਰ ਅੜੀਏ, ਕੋਈ ਕੁੜਤੀ ਸੋਹਣੇ ਸਤਰੰਗ ਦੀ ਘੱਗਰੇ ਨਾਲ ਪਾਇਆ ਕਰ ਅੜੀਏ, ਪਰ ਕਦੇ ਕਦੇ ਪੰਜਾਬ ਨੇ ਚਰਖਾ ਵੀ ਡਾਇਆ ਕਰ ਅੜੀਏ। ਸੋ ਜੀ, ਇੱਕ ਪੰਜਾਬਣ ਇਹੋ ਜਿਹੀ ਹੈ ਜਿਸ ਦੀ ਤੋਰ ਦੇ ਨਾਲ ਉਹਦੀ ਜੁੱਤੀ ਜਿਹੜੀ ਉਹ ਚੀਕੂ ਚੀਕੂ ਕਰਦੀ ਹੈ, ਅਤੇ ਜਦੋਂ ਜੁੱਤੀ ਚੂੰ ਚੂੰ ਕਰਦੀ ਹੈ ਤਾਂ ਫਿਰ ਆਸ਼ਕਾਂ ਦੇ ਦਿਲ 'ਤੇ ਆਪਣੇ ਆਪ ਡੋਲਣਗੇ ਜੀ, ਅਤੇ ਫਿਰ ਉਹ ਰੰਗ ਜਿਹੜਾ ਉਹ ਕਿਹੋ ਜਿਹਾ ਅਤੇ ਕੀ ਕਹਿ ਰਹੀ ਹੈ ਇਹ ਖੂਬਸੂਰਤ ਜੀ ਮੁਟਿਆਰ, ਆਪ ਸੁਣੋ ਦਵਿੰਦਰ ਦਿਓਲ ਕੋਲੋਂ। Available on iTunes.
available on iTunes. Available on iTunes. ਚਿੰਤਾ ਨਾ ਕਰੋ ਮੇਰੇ ਹੁੰਦਿਆਂ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਤੁਸੀਂ ਮੈਨੂੰ ਬੰਦਾ ਵਿਖਾਓ। ਕਿੱਥੇ ਬੰਦਾ? ਕਿੱਥੇ ਬੰਦਾ? ਸਾਹਮਣੇ ਖਲੋਤਾ ਹੀ ਤੇਰੇ। ਇੱਧਰ ਆਓ। ਆਹੋ, ਚਿੰਤਾ ਨਾ ਕਰੋ। ਇਹੀ ਆ ਨਾ ਇਹੀ ਆ। ਹਾਂ, ਓਏ ਇੱਧਰ ਆ। ਇਹੀ ਆ ਨਾ? ਇਹੀ ਆ। ਓਏ ਤੂੰ ਮੇਰੇ ਚਪੇੜ ਮਾਰ ਦਿੱਤੀ। ਓਏ ਹੈ ਤੇ ਕੀ ਕਰ ਲੇਗਾ ਤੂੰ? ਓਏ ਮੇਰੇ ਚਪੇੜ ਮਾਰੀ ਤੂੰ? ਆਹੋ ਮਾਰੀ, ਤੇਰੇ ਮਾਰੀ ਚਪੇੜ ਮੈਂ। ਓਏ ਤੈਨੂੰ ਪਤਾ ਨਹੀਂ ਮੈਂ ਕੌਣ ਆ? ਓ ਤੂੰ ਕੌਣ ਆ? ਤੂੰ ਕੌਣ ਆ? ਤੂੰ ਦੱਸ। ਓਏ ਦੂਜੀ ਚਪੇੜ ਮਾਰਤੀ। ਹੈਂ? ਓਏ ਦੂਜੀ ਚਪੇੜ? ਓਏ ਇਸ ਇਲਾਕੇ ਦਾ ਮੰਨਿਆ ਪਰਮੰਨਿਆ ਬਦਮਾਸ਼ ਤੇ ਤੂੰ ਮੇਰੇ ਚਪੇੜ ਮਾਰ ਦਿੱਤੀ। ਕਾਕਾ ਤੇਰੇ ਵਰਗੇ ਬਦਮਾਸ਼ ਮੈਂ ਬਹੁਤ ਸਿੱਧੇ ਕੀਤੇ, ਸਮਝੇ? ਅੱਛਾ, ਤੇਰੇ ਵਰਗੇ ਬਹੁਤ ਬਦਮਾਸ਼ ਸਿੱਧੇ ਕੀਤੇ ਤੂੰ, ਸਮਝ? ਤੂੰ ਮੇਰੇ ਵਰਗੇ ਬਦਮਾਸ਼ ਸਿੱਧੇ ਕੀਤੇ ਆ? ਇਹ ਕੀ ਕਰਨ ਡਿਆ? ਤੈਨੂੰ ਦੱਸਦਾ ਮੈਂ ਕੀ ਕਰਨ ਡਿਆ। ਕੀ ਕਰ ਲੇਗਾ ਤੂੰ? ਮੇਰੇ ਚਪੇੜ ਮਾਰੀ ਨਾ ਤੂੰ? ਹੋਰ ਕਦੇ ਮਾਰੀ ਮੈਂ? ਹੈਂ, ਕਦੇ ਮਾਰੀ ਚਪੇੜ ਮੈਂ? ਤੂੰ ਕੋਈ ਧਮਕੀ ਵੀ ਨਹੀਂ ਦਿੰਦਾ, ਸਿੱਧੀ ਚੰਡ ਮਾਰ ਦਿੰਦਾ। ਓਏ ਮੇਰਾ ਏਦਾਂ ਹੀ ਸਟਾਈਲ ਆ, ਇਹੀ ਸਟਾਈਲ ਆ ਮੇਰੇ ਕੁੱਟਣ ਦਾ। ਤੂੰ ਮੇਰੇ ਚਪੇੜ ਮਾਰੀ ਨਾ? ਹਾਂ, ਤੇਰੇ ਚਪੇੜ ਮਾਰੀ। ਮੇਰੇ ਚਪੇੜ ਮਾਰੀ ਤੂੰ? ਆਹੋ, ਨਵਾਂ ਸਾਲ ਆ, ਨਵਾਂ ਸਾਲ ਜਿਹਦਾ ਕਰਕੇ ਮੈਂ ਤੈਨੂੰ ਕੁਛ ਕਹਿਣ ਨਹੀਂ ਡਿਆ। ਤੂੰ ਪੁਰਾਣੇ ਸਾਲ ਚ ਆ ਜਾ। ਅੱਛਾ, ਹਾਂ ਤੂੰ ਮੇਰੇ ਚਪੇੜ ਮਾਰੀ ਕਾਕਾ। ਕਿਹਨੂੰ ਫੋਨ ਕਰਨ ਲੱਗਾ? ਕਿਸੇ ਨੂੰ ਨੀ ਕਰਨ ਲੱਗਾ, ਬੰਦ ਕਰਕੇ ਰੱਖਣ ਲੱਗਾ, ਟੁੱਟ ਸਕਦਾ ਫੋਨ ਨਾ। ਉਹ ਤੂੰ ਦਫਾ ਆ ਜਾ, ਮੈਂ ਤੈਨੂੰ ਸਮਝਾਉਣ ਡਿਆ। ਮੇਰੇ ਚਪੇੜ ਨਾ ਮਾਰੀ, ਹੁਣ ਮੈਂ ਤੈਨੂੰ ਦੱਸਾਂ, ਕਤਲ ਕੁਤਲ ਕਰਨਾ ਮਾਮੂਲੀ ਗੱਲ ਮੇਰੇ ਲਈ। ਉਹ ਮੈਂ ਤੇਰੇ 5 ਚਪੇੜਾਂ ਮਾਰਤੀਆਂ, ਮੈਂ ਤੈਨੂੰ ਸਮਝਾਉਣ ਡਿਆ, ਹੋਰ ਨਾ ਖਾਲੀ ਕਿਤੇ। 5 ਨਹੀਂ, ਅਜੇ 4 ਹੋਈਆਂ ਆ। ਤੇ ਆ ਲੈ, 5 ਫੇਰ ਹੋ ਗਈਆਂ ਈ। Available on iTunes.
ਤੇਰੇ ਮੈਂ ਪੰਜ ਚਪੇੜਾਂ ਤੂੰ ਮੇਰੇ ਤੇ ਜਲ ਜੋ ਕਹਿਤਾ ਕਹਿਤਾ ਹਾਂ ਮਾਰੀਆਂ ਇਸ ਬੰਦੇ ਦੀ ਵਜ੍ਹਾ ਨਾਲ ਤੈਨੂੰ ਪਤਾ ਇਹ ਬੰਦਾ ਕੌਣ ਇਹਦੀ ਮੈਂ ਇੰਨੀ ਇੱਜ਼ਤ ਕਰਦਾ ਨਾ ਉੱਤੋਂ ਕਰਦਾ ਤੂੰ ਮੇਰੇ ਚਪੇੜਾਂ ਮਾਰ ਦਿੱਤੀਆਂ ਆਹੋ ਮਾਰੀਆਂ ਬਸ ਖਤਮ ਕਹਾਣੀ ਬਸ ਮੈਨੂੰ ਤੇ ਜੋ ਕਹਿਣਾ ਸੀ ਕਹਿਤਾ ਇਹਨੂੰ ਹੱਥ ਲਾ ਕੇ ਵਿਖਾ ਡੱਕਰੇ ਕਰ ਦੂੰ ਤੇਰੇ ਡੱਕਰੇ ਕੀ ਕਰੇਗਾ ਧਮਕੀ ਹੈ ਧਮਕੀ ਸਮਝ ਤੂੰ ਮਾਰ ਇਹਨੂੰ ਮਾਰ ਕੇ ਧਮਕੀ ਹੈ ਓਏ ਮਾਰ ਕੇ ਵਿਖਾ ਲੈ ਧਮਕੀ ਸਮਝ ਆ ਲੈ ਫੜ ਵੈਰੀ ਗੁੱਡ ਮਾਰ ਤੇ ਕਰ ਕੀ ਕਰਨੇ ਬੋਲ ਕੀ ਕਰੇਗਾ ਬੋਲ ਹੋ ਗਿਆ ਅੰਤ ਗੁੱਸੇ ਮੇਰੇ ਦਾ ਉਹ ਕਰੇਗਾ ਕੀ ਦੱਸ ਤੂੰ ਬਸ ਕਾਕਾ ਬਸ ਤੈਨੂੰ ਮੈਂ ਦੱਸਦਾ ਇੱਥੇ 5 ਮਿੰਟ ਖਲੋ ਫੇਰ ਕੀ ਹੋਏਗਾ ਮੈਂ ਆਉਣਾ ਹੀ ਨਹੀਂ ਹਾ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 
Available on iTunes. ਨੱਕ ਵਾਲੇ ਕੋਕੇ ਦੀ ਸੀ ਪਹਿਲੀ ਸ਼ਿਕਰ ਪਿੰਡ ਵਾਲੇ ਮੋੜ ਤੋਂ ਤੁੰਮੜੀ ਜਦੋਂ ਮੋੜ ਨੱਕ ਵਾਲੇ ਕੋਕੇ ਦੀ ਸੀ ਪਹਿਲੀ ਸ਼ਿਕਰ ਆ ਗਏ ਝਾਂਜਰਾਂ ਨੂੰ ਕੋਲ ਛਿਣਕਾਇਆ ਦੋ ਪਾਲ ਤੂਤਾ ਥੱਲੇ ਬੈਠ ਜੱਟੀ ਨੀ ਜੱਟ ਬੰਨੇ ਦਾ ਸਿਆੜ ਲਾ ਕੇ ਆਇਆ ਦੋ ਪਾਲ ਤੂਤਾ ਥੱਲੇ ਬੈਠ ਜੱਟੀ ਨੀ ਜੱਟ ਬੰਨੇ ਦਾ ਸਿਆੜ ਲਾ ਕੇ ਆਇਆ Available on iTunes. Available on iTunes. ਜਦੋਂ ਕੋਈ ਸੋਹਣੀ ਜਿਹੀ ਕੁੜੀ ਨੱਚਦੀ ਹੋਵੇ ਤਾਂ ਕਹਿੰਦੇ ਨੇ
ਵੀ ਨੱਚ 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 ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਜਾਏ ਨਾ ਗਵਾਂਢੀਆਂ ਦੀ ਕੰਧ ਕੁੜੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਕੁੜੀਏ। ਪਰ ਜਦੋਂ ਕੋਈ ਮੁੰਡਾ ਕਹਿੰਦਾ ਹੈ ਕਿ ਜਨਾਬ ਨੱਚਣ 'ਚ ਅਤੇ ਕੁੜੀਆਂ 'ਚ ਅਸੀਂ ਵੀ ਘੱਟ ਨਹੀਂ, ਪਰ ਵੇਖਣਾ ਕਿ ਇਸ ਮੁਕਾਬਲੇ ਦੇ ਵਿੱਚ ਕੌਣ ਜਿੱਤਦਾ ਹੈ। ਸੋ ਮੁਕਾਬਲਾ ਹੈ ਜੀ ਜਸ਼ਨ 2009 ਦੇ ਵਿੱਚ ਔਰ ਨਵੇਂ ਸਾਲ ਦੇ ਵਿੱਚ ਹਰ ਬੰਦਾ ਪੂਰੇ ਮੂਡ 'ਚ ਆ। ਵੇਖਣਾ ਜੀ ਕਿ ਇਹ ਮੁੰਡਾ ਮੂਡ 'ਚ ਆ ਕੇ ਕੀ ਕਹਿੰਦਾ ਹੈ। ਸੋਨੀ ਤੁੱਗਾ available on iTunes. Available on iTunes.
ਸਮੇਂ ਦਾ ਪਾਉਣਾ ਤੇ ਕੀ ਸ਼ਿੰਗਾਰ ਕਰਨਾ ਜੇ ਆਇਆ ਨਾ ਨੈਣਾ ਨੂੰ ਹੀ ਵਾਰ ਕਰਨਾ ਤੇ ਰਹਾਇਆ ਤੋਂ ਕੰਢਿਆਂ ਤੱਕ ਪੁੱਜ ਹੀ ਨਾ ਹੋਇਆ ਤੇ ਪਾਣੀਆਂ ਨੇ ਕਿਹੜਾ ਸੀ ਇਨਕਾਰ ਕਰਨਾ ਤੁਹਾਡੇ ਗਿਲੇ ਤੁਹਾਡੇ ਸ਼ਿਕਵੇ ਤੁਹਾਨੂੰ ਮੁਬਾਰਕ ਕਿਉਂਕਿ ਸਾਨੂੰ ਤਾਂ ਆਉਂਦਾ ਨਵੇਂ ਸਾਲ ਦੇ ਵਿੱਚ ਸਿਰਫ ਪਿਆਰ ਕਰਨਾ ਕਿਉਂਕਿ ਉਹ ਸਾਲ ਜਿਹੜਾ ਖੁਸ਼ੀਆਂ ਵਾਲਾ ਚੜ੍ਹੇ ਉਹ ਸਾਲ ਜਿਸ ਦੇ ਵਿੱਚ ਬਹੁਤ ਸਾਰੀਆਂ ਉਮੀਦਾਂ ਨੇ ਕਿਉਂਕਿ ਆਸਾਂ ਦੇ ਦੀਵੇ ਸਭ ਨੇ ਬਾਲੇ ਹੋਏ ਨੇ ਅਤੇ ਸੁਪਨੇ ਸਾਕਾਰ ਕਰਨ ਦੇ ਲਈ ਨਵੇਂ ਸਾਲ ਨੂੰ ਸਾਰੇ ਜਣੇ ਖੁਸ਼ਾਮਦੀਦ ਕਹਿ ਰਹੇ ਨੇ ਸੋ ਉਸ ਸਾਲ ਦੇ ਵਿੱਚ ਇੱਕ ਮੁੰਡਾ ਕਹਿੰਦਾ ਹੈ ਵੀ ਕਿਸੇ ਨੇ ਹੱਥਾਂ ਦੇ ਵਿੱਚ ਤਿਲ ਬਣਾਇਆ ਹੋਇਆ ਅਤੇ ਕੋਈ ਮਜਾਜਨ ਕੀ ਕਹਿੰਦੀ ਹੈ ਆਓ ਸੁਣਦੇ ਹਾਂ ਐਨਐਸ ਕੰਕ ਨੂੰ
ਹੱਥਾਂ ਤੇ ਬਣਾਇਆ ਜਿਹੜਾ ਦਿਲ ਇਸ ਦੂਰੀ 'ਚ ਅਤੇ ਜ਼ਿੰਦਗੀ ਅਧੂਰੀ 'ਚ ਆਸ ਤੇ ਇੱਕ ਕਿਰਨ 'ਚ ਹੀ ਦਿਸਦੀ ਏ। ਜਿੰਨਾ ਰਾਵਾਂ 'ਤੇ ਤੁਰ ਤੁਰ ਜਾਏ ਉਹਨਾਂ ਰਾਵਾਂ ਦੀ ਤਾਂ ਮਿੱਟੀ ਵੀ ਮੁੱਲ ਵਿਕਦੀ ਏ। ਸੋ ਜਨਾਬ, ਜਦੋਂ ਇਨਸਾਨ ਯਾਰਾਂ ਨੂੰ ਯਾਰਾਂ ਵਾਂਗ ਰੱਖੇ ਅਤੇ ਵੈਰੀਆਂ ਨੂੰ ਵੈਰੀਆਂ ਵਾਂਗ, ਤਾਂ ਫਿਰ ਦੁਨੀਆਂ ਦੇ ਵਿੱਚ ਉਹ ਸਤਿਕਾਰ ਕਰਾਉਣਾ ਆਪਣੇ ਆਪ ਜਾਣਦਾ ਏ। ਸੋ ਦੁਨੀਆ ਮੰਨਦੀ ਵੀ ਉਹਨੂੰ ਹੀ ਹੈ ਜੀ। ਅੱਜ ਕੱਲ੍ਹ ਕਹਿੰਦੇ ਕਿ ਮਾੜੇ ਦਾ ਕੀ ਜ਼ੋਰ ਮੁਹੰਮਦ, ਜਾਂ ਭੱਜ ਜਾਣਾ ਜਾਂ ਰੋਣਾ। ਸੋ ਅੱਜ ਦੇ ਇਸ ਮਾਹੌਲ ਦੇ ਵਿੱਚ ਆਪਣੇ ਪੂਰੇ ਰੰਗ ਅਤੇ ਕਮਾਲ ਦੇ ਨਾਲ ਤੁਹਾਡੇ ਸਭ ਦੀ ਨਜ਼ਰ ਹੋ ਰਿਹਾ ਹੈ ਸਾਡਾ ਗਾਇਕ ਅਮਨਜੋਤ। ਵੈਰੀਆਂ ਨੂੰ
ਕੱਢੇ ਬੋਲ ਹੀ ਪਗਾਈਏ ਅਸੀਂ ਨੱਤ ਛੱਡੀਆਂ ਨੀ ਆ ਰਹੀਆਂ ਕਦੇ ਵੀ ਅੱਧ ਵਿੱਚ ਖੜੀ ਦਾ ਮੈਦਾਨਾਂ ਵਿੱਚ ਇੱਕ ਤਣਕੇ ਖੜੀ ਦਾ ਮੈਦਾਨਾਂ ਵਿੱਚ ਇੱਕ ਤਣਕੇ ਵੈਰੀਆਂ ਨੂੰ ਵੈਰੀਆਂ ਨੂੰ ਵੈਰੀਆਂ ਨੂੰ ਵੈਰੀਆਂ ਨੂੰ ਟੱਕਰੀ ਦਾ ਵੈਰੀਆਂ ਦੇ ਵਾਂਗ ਯਾਰਾਂ ਨੂੰ ਮਿਲੀ ਤਾਂ ਅਸੀਂ ਯਾਰ ਬਣ ਕੇ ਵੈਰੀਆਂ ਨੂੰ ਟੱਕਰੀ ਦਾ ਵੈਰੀਆਂ ਦੇ ਵਾਂਗ ਯਾਰਾਂ ਨੂੰ ਮਿਲੀ ਤਾਂ ਅਸੀਂ ਯਾਰ ਬਣ ਕੇ ਕੱਢੋ ਮੇਰਾ 10,000 ਰੁਪਇਆ ਆਪਾਂ ਪੰਜ ਚਪੇੜਾਂ ਮਾਰ ਛੱਡੀਆਂ ਉਹਦੇ ਚਪੇੜ ਮਾਰਨ ਦਾ ਮੈਨੂੰ 20,000 ਰੁਪਇਆ ਦਿੱਤਾ। ਇੱਕ ਅੱਲੜ ਜਿਹੀ ਪੰਜਾਬੀ ਮੁਟਿਆਰ ਜਦ ਕਿਸੇ ਗੱਭਰੂ ਦੇ ਇਸ਼ਕ ਵਿੱਚ ਆਪਣੀ ਰੂਹ ਜਿੰਦ ਰੰਗ ਲੈਂਦੀ ਏ ਪਰ ਉਹ ਕਹਿਣੋ ਸ਼ਰਮਾਉਂਦੀ ਏ ਫਿਰ ਵੀ ਉਹ ਗੀਤ ਰਾਹੀਂ ਆਪਣੇ ਰਾਂਝੇ ਨਾਲ ਆਪਣੇ ਇਸ਼ਕ ਦਾ ਇਜ਼ਹਾਰ ਰਮਜਾਂ ਵਿੱਚ ਕਿਵੇਂ ਕਰਦੀ ਹੈ ਜੈ ਬਾਈ।
ਤੇਰਾ ਨਹੀਂ ਤੇਰੇ ਗੋਰੇ ਰੰਗ ਦਾ ਕਸੂਰ, ਤੇਰਾ ਨਹੀਂ ਤੇਰੇ ਗੋਰੇ ਰੰਗ ਦਾ ਕਸੂਰ, ਸੌ ਰੱਬ ਦੀ ਲੱਗੇ ਤੂੰ ਖੜੀ, ਖਿਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਕ, ਇਲ ਵਰਗੀ ਨੀ ਛੜੇ ਬੰਦੇ ਦੀ, ਬੰਦੇ ਦੀ ਹੁੰਦੀ ਆ ਅੱਕ, ਇਲ ਵਰਗੀ ਨੀ ਛੜੇ ਬੰਦੇ ਦੀ। ਮਾਰ ਕੇ
ਸਲੇਟੀ ਨਾਲ ਹੀ ਰੌਣਕ ਸੀ ਉਸ ਦੇ ਮਹਿਲਾਂ ਦੀ, ਹੁਣ ਚੂਚਕ ਦੇ ਖਾਲੀ ਚੁਬਾਰੇ ਕੌਣ ਵੇਂਦਾ ਹੈ। ਸੋ ਜਨਾਬ, ਵਕਤ ਦੇ ਇਨਸਾਨਾਂ ਦੇ ਨਾਲ ਰੌਣਕਾਂ ਲੱਗਦੀਆਂ ਨੇ। ਕਹਿੰਦੇ ਬਚਪਨ ਵਰਗੀ ਮੌਜ ਨਹੀਂ ਲੱਭਣੀ ਅਤੇ ਭਾਵੇਂ ਲਾਈਏ ਲੱਖ ਗੁਹਾਰਾਂ, ਮੇਲੇ ਮਿੱਤਰਾਂ ਦੇ ਅਤੇ ਯਾਰਾਂ ਨਾਲ ਬਹਾਰਾਂ। ਸੋ ਇਹ ਬਹਾਰਾਂ ਜੋ ਪੁਰਾਣੇ ਸਾਲ ਦੇ ਵਿੱਚ ਗਈਆਂ ਅਤੇ ਆਉਣ ਵਾਲਾ ਸਾਲ ਬਹੁਤ ਸਾਰੀਆਂ ਖੁਸ਼ੀਆਂ, ਬਹੁਤ ਸਾਰੀਆਂ ਉਮੀਦਾਂ, ਬਹੁਤ ਸਾਰੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਤੁਹਾਡੀਆਂ ਦਲਹੀਜਾਂ 'ਤੇ ਖੜ੍ਹਾ ਹੈ ਔਰ ਦਸਤਕ ਦੇ ਰਿਹਾ ਤੁਹਾਡੇ ਦਰਵਾਜ਼ਿਆਂ 'ਤੇ। ਸੋ ਆਪਣੇ ਦਿਲ ਦੇ ਦਰਵਾਜ਼ੇ ਜਿਹੜੇ ਖੋਲ੍ਹ ਕੇ ਰੱਖਣੇ ਨੇ, ਕਿਉਂਕਿ ਇਹ ਨਵਾਂ ਸਾਲ ਸਾਰਿਆਂ ਦੇ ਲਈ ਬਹੁਤ ਹੀ ਵਧੀਆ ਰਹੇ। ਵਿਸ਼ ਯੂ ਆ ਵੈਰੀ ਗ੍ਰੇਟ ਨਿਊ।